Just Punjabi, 14th anniversary, dedicated to farmers. This is Just Broadcasting, and you're watching Just Punjabi. जस पंजाबी ते तुहाडा बहुत बहुत स्वागत है। खास शो दे विच मैं हाँ जी जगतार सिंह जग्गी। अगर असी गल करिए बाहरले मुल्कां दी तां जदों भी इंडिया तो कोई लोग आउंदे सीगे पहले समय दे विच तां इउं लगदा सीगा कि इधरले मुल्कां दीआं चीज़ां स्वाद नहीं है। कोई भी सब्जी असी खरीदते सी जां कोई नॉनवेज खरीदता सी तां हर बंदे नूं इही लगदा सी वी इंडिया वाली गल नहीं बनी। बेशक असी मठियाइयां दी गल कर लईए जां समोसिआं दी गल कर लईए, पर हुण समां इहो जिहा आ गया कि इधरले मुल्कां दे विच असीं अगर गल करिए ग्रोसरी दी, खास तौर पर सब्जियां दी गल करिए, फलां दी गल करिए, गल इंडिया वाली बनी ही नहीं, इंडिया तो भी वधिया बन गई है। कारण यह है कि अमेरिका दे विच भी इहो जिहे ग्रोसरी स्टोर खुले ने जिन्हां तो जो चीज़ां इंडिया दे विच भी जिहड़े मसाले नहीं मिलते, पाकिस्तान बंगलादेश दे विच भी नहीं मिलते, वह मसाले वह चीज़ां वह ग्रोसरी इत्थे आराम दे नाल मिल जांदी है। ते अज असीं तुहानूं लै के आए हां ट्रेसी। ट्रेसी बुलेवार्ड के उपर ही यह एक स्टोर खुलिया जी, न्यू इंडियन सुपर मार्केट ट्रेसी। और इस मार्केट के भी सानू पता लग्या भी सारा कुछ ही हैगा। वीकेंड ते स्पैशल सेल हुंदी, सरप्राइज सेल जिन्हों कहने भी, किसी के वीकेंड ते कोई चीज़ सस्ती, किसी ते कोई सस्ती। होर भी हर तरह का इंडियन पाकिस्तानी बंगलादेशी समान खरीदने वास्ते इतने जा सकते हैं। असी भी अज इतने पहुंचे हैं जिथे इतों समान भी खरीदा, ग्रोसरी भी खरीदा, उत्थे गलबात करांगे। असी संदीप शारदा जी इतने है, उन्होंने गल करांगे, मिस्टर संजीव है, कोशिश करांगे उन्होंने भी गल करिए, तो नाल दी नाल तुहानू दिखावांगे जी इस स्टोर के विच की है तो किवें किवें है। लो जी असी न्यू इंडियन सुपर मार्केट के अंदर मैं पहुँच गया, तो बड़ा वधिया ताज़ियां सब्जियां आई हुई ने, तो नाल दी नाल मेरे जुड़े ने संदीप शारदा जी। सत श्री अकाल, तुहाडा बहुत बहुत स्वागत जी, तो नाल नाल बहुत बहुत वधाइया इन्ना वधिया उपराला इस इलाके दे विच करन लई। तो ये न्यू इंडियन सुपर मार्केट की असी गल करिए जी, किन्नी देर होगी इत्थे खोले नूं? सत श्री अकाल सारिआं नूं। ये न्यू इंडियन सुपर मार्केट ट्रेसी अज 2.5 महीने हो गए जी, 2.5 महीने हो गए खोले नूं। बड़ा वधिया रिस्पोंस मिलिया पंजाबी, सारे पंजाबी दे भरावां दा, कस्टमर दा, सारिआं दा, बहुत सोहणा जी। ते अच्छा, बहुत थोड़ा समा होया, असीं पहलां भी वैसे हर वीकेंड ते आईदा इत्थे ग्रोसरी वगैरह लैण, सानूं भी नेड़े इही पैंदा, नेड़े ना भी पैंदा होवे, हालांकि रस्ते च होर पैंदे ने ग्रोसरी स्टोर काफ़ी, असीं भी इत्थे ही आउने आ। ते इह एरिया खास तौर ते चुणन दा की कारण जी? देखो जी, इह एरिए च ट्रेसी च डिमांड बहुत सीगी, पर इत्थे वधिया कोई स्टोर है नहीं सीगा, लो प्राइज वाला क्वालिटी वाइज फ्रैश सब्जियां तो जी, नाल मटिका लैथरा सारे छोटे छोटे टाउन सारे नाल रख। हाँ, मैं देख रहा भी इतने जिमें असी भी 30-35 मील 40 मील तो आने, तो इतने मेरे ख्याल 50-60 मील तक, तो 70-80 तक भी लोग इतने आते हैं खरीद। राइट, तो बहुत ज्यादा। अच्छा संदीप भाई, एक खास सवाल दिमाग के आता है, एक पहला तुम ये रिलेटड से इस स्टोर नाल या पहला होर कर? नहीं भाजी, मैंने ये लाइन च 21 साल हो गए। पहले मैं अपने चाचे ना न्यू इंडिया बाजार 1999 तो रन करता सी, ते मैं 2020 नवंबर च खोलिया, एंड ऑफ नवंबर। वाह जी वाह। ते वो केड़ी जगह सी पहला? आजो, न्यू इंडिया बाजार, फ्रीमॉन्ट, मलपीटर, सेंटा करारा, ये सारिया ब्रांचा च मैं काम किया। ते उस तो पहला पंजाब दी अगर गल करिए, पंजाब तो साड़ी दुकान सीगी पंसारी दी, लाइक सेम लाइक दिस, पर मैं ज़्यादा मैं 1999 एक ही थान पर न्यू इंडिया बाजार से मैं 21 साल किया। वाह जी वाह। तो इतने हम अगर असं गल करिए, मैं जिमें देख रहा सारे दर्शक भी देखे नाल देखे, क्योंकि असी सारी कली कली चीज़ कवर की है, हर चीज़ तुसी अवेलेबल करने की कोशिश की है, हालांकि कई चीज़ा ऐसा भी मैं देखिया जिड़िया इंडिया के भी नहीं मिलती। देखो भाजी, जो ये लाइन चुकी पहने ना, सू इन्ना क एक्सपीरियंस हो जाता कि कितों की मिलता, कुछ चीज़ें लोकल मिलती डिस्ट्रीब्यूट तो, कोई चीज़ा सानू इंडिया तो कंटेनर च मंगानिया पैदा, कोई
ਨਿਊਯਾਰਕ ਤੋਂ ਕੋਈ ਕੈਨੇਡਾ ਤੋਂ ਸਾਰਾ ਇੱਕ ਇਕੱਠਾ ਹੋ ਕੇ ਫਿਰ ਕਸਟਮਰ ਲਈ ਵਧੀਆ ਸਮਾਨ ਤਿਆਰ ਹੁੰਦਾ ਜਾਂਦਾ ਜੀ। ਵੈਸੇ ਜਦੋਂ ਅਸੀਂ ਪਹਿਲਾਂ ਆਉਂਦੇ ਹੁੰਦੇ ਨਹੀਂ ਸ਼ੋਅ ਸ਼ੂ ਕਰਨ ਆਉਂਦੇ ਸੀਗੇ ਅਤੇ ਉਦੋਂ ਸਾਨੂੰ ਵੀ ਇਹ ਹੁੰਦਾ ਸੀ ਮਠਿਆਈ ਖਾਂਦੇ ਸੀ ਉਹ ਟੇਸਟ ਨਾ ਆਉਣਾ ਇੰਡੀਆ ਵਾਲਾ, ਕੋਈ ਕਿਸੇ ਨੇ ਕੋਈ ਚਿਕਨ ਖਾਣਾ ਉਹ ਕਹਿਣਾ ਵੀ ਇੰਡੀਆ ਵਾਲਾ ਟੇਸਟ ਨਹੀਂ ਆਉਂਦਾ, ਸਬਜ਼ੀ ਖਾਣੀ ਉਹ ਲੱਗਦਾ ਸੀ ਵੀ ਇੰਡੀਆ ਵਾਲਾ ਟੇਸਟ ਨਹੀਂ ਹੈਗਾ। ਹਾਲਾਂਕਿ ਹੁਣ ਜਿਹੜੀ ਗੱਲ ਕਰੀਏ ਅਸੀਂ ਅੱਜ ਕੱਲ੍ਹ ਦੀ 5-4 ਸਾਲ ਪਹਿਲਾਂ ਦੀ, 7-10 ਸਾਲ ਤੋਂ ਪਹਿਲਾਂ ਦੀ, ਤਾਂ ਇੰਡੀਆ ਨਾਲੋਂ ਵੀ ਵਧੀਆ ਟੇਸਟ ਚੀਜ਼ਾਂ ਦੇ ਵਿੱਚ ਆਉਂਦੇ ਨੇ। ਉਹਦਾ ਕੀ ਕਾਰਨ ਆ ਕਿ ਇੰਡੀਆ ਦੇ ਬੀਜ ਵਗੈਰਾ ਇੱਧਰ ਆ ਗਏ ਨੇ ਜਾਂ ਸਮਾਨ ਹੀ ਇੰਡੀਆ ਤੋਂ ਆਉਂਦਾ? ਦੇਖੋ ਜੀ, ਇੱਥੇ ਇੰਡੀਆ ਤੋਂ ਕਾਫੀ ਕੁਛ ਆਉਣ ਲੱਗ ਪਿਆ, ਫਰੋਜ਼ਨ ਵੀ ਇੰਡੀਆ ਤੋਂ ਆਉਣ ਲੱਗ ਪਏ, ਫਰੋਜ਼ਨ ਕੰਟੇਨਰ ਵੀ ਆਉਣ ਲੱਗ ਪਏ, ਮਿਠਾਈਆਂ ਵੀ ਆਉਣ ਲੱਗ ਪਈਆਂ, ਆਲਮੋਸਟ 70% ਕਾਫੀ ਕੁਛ 99 ਆਉਣ ਲੱਗ ਪਿਆ ਇੰਡੀਆ ਤੋਂ। ਬਾਕੀ ਕਲਾਕਾਰ ਵੀ ਆਪਣੇ ਕੋਲ ਇੰਡੀਆ ਤੋਂ ਕਾਫੀ ਆ ਗਏ ਅਤੇ ਮਿਠਾਈਆਂ ਵੀ ਇੰਡੀਆ ਵਰਗਾ ਸਵਾਦ ਜਿੱਦਾਂ ਜਿੱਦਾਂ ਬੰਦਾ ਮਿਲ ਹੀ ਜਾਂਦਾ ਸਭ ਕੁਛ, ਬਿਲਕੁਲ ਸਾਰਾ ਕੁਛ ਮਿਲ ਜਾਂਦਾ। ਅਤੇ ਇਹਦੀ ਅਗਰ ਅਸੀਂ ਹਜੇ ਮੇਰੇ ਖਿਆਲ ਤੁਸੀਂ ਕਿਚਨ ਵਗੈਰਾ ਨਹੀਂ ਸ਼ੁਰੂ ਕੀਤਾ, ਉਹਦੇ ਬਾਰੇ ਸੋਚ ਰਹੇ ਹੋ ਕਰਨ ਬਾਰੇ ਕਿ ਨਹੀਂ? ਕਿਚਨ ਕੋਵਿਡ ਕਰਕੇ ਥੋੜ੍ਹਾ ਡਿਲੇ ਹੋਏ ਆਪਾਂ, ਸਾਡੀ ਕਿਚਨ ਹੋਪਫੁਲੀ ਅਪ੍ਰੈਲ 'ਚ, ਅਪ੍ਰੈਲ ਔਰ ਮਈ 'ਚ ਸ਼ੁਰੂ ਕਰ ਦਾਂਗੇ। ਅਤੇ ਉਹਦੇ ਨਾਲ ਫਿਰ ਜਿਹੜੀ ਕਮੀ ਰਹਿੰਦੀ ਹੈ ਮਾੜੀ ਮੋਟੀ ਖਾਣ ਪੀਣ ਵਾਲੀ ਉਹ ਵੀ ਪੂਰੀ ਹੋ ਜਾਏਗੀ, ਕਿਉਂਕਿ ਹੁਣ ਅਸੀਂ ਵੀ ਜਦੋਂ ਇੱਥੇ ਆਈਦਾ ਪਹਿਲਾਂ ਸਮਾਨ ਇੱਥੋਂ ਖਰੀਦੀਦਾ ਅਤੇ ਖਾਈਦਾ ਜਾ ਕੇ ਕਿਤੇ ਹੋਰ ਹੈ ਵੀ ਚਲੋ ਜਾਂਦੇ ਹਾਂ ਅਤੇ ਖਾ ਕੇ ਉੱਥੇ ਜਾਂਦੇ ਹਾਂ, ਫਿਰ ਜਦੋਂ ਇਹ ਹੋ ਜਾਏਗਾ ਤਾਂ ਫਿਰ ਬੜਾ ਵਧੀਆ ਹੋ ਜਾਏਗਾ ਕਿ ਆਪੇ ਉੱਥੇ ਸਮਾਨ ਖਰੀਦੋ ਅਤੇ ਖਾਓ ਪੀਓ ਅਤੇ ਮੁੜ ਕੇ ਆਪਣਾ ਜਾਓ। ਅਤੇ ਹੁਣ ਅਸੀਂ ਸਬਜ਼ੀਆਂ ਦੀ ਗੱਲ ਕਰੀਏ, ਔਰ ਮੈਂ ਤਾਂ ਇਹ ਵੀ ਦੇਖਿਆ ਵੀ ਇੱਧਰ ਜਿਵੇਂ ਫਰਿਜਨੋ ਏਰੀਏ ਦੇ ਵਿੱਚ ਸਬਜ਼ੀਆਂ ਬੀਜਦੇ ਨੇ ਲੋਕ, ਅਤੇ ਉਹ ਤਕਰੀਬਨ ਇਹ ਟੇਸਟ ਦੇਖਣੀ ਪੱਖਣੀ ਟਿੰਡਿਆਂ ਦੀ ਗੱਲ ਕਰ ਲਈਏ ਚਾਹੇ ਗਾਜਰਾਂ ਦੀ ਗੱਲ ਕਰ ਲਈਏ ਉਹ ਜਮ੍ਹਾਂ ਹੀ ਇੰਡੀਆ ਵਾਲਾ ਉਹ ਹੁੰਦਾ। ਅਤੇ ਤੁਹਾਡੀਆਂ ਜਿਹੜੀਆਂ ਸਬਜ਼ੀਆਂ ਨੇ ਜਾਂ ਫਰੂਟ ਆ ਉਹ ਫਿਰ ਕਿੱਥੋਂ ਆਉਂਦਾ? ਇਹ ਦੇਖੋ ਜੀ, ਇਹ ਜੋ ਉਹੀ ਗੱਲ ਹੋ ਗਈ ਨਾ, ਸਬਜ਼ੀਆਂ ਵਾਲੇ ਆਲਮੋਸਟ 100 ਤੋਂ ਉੱਤੇ ਵੈਂਡਰ ਹੁੰਦਾ ਸਾਡੇ ਕੋਲ, ਕੋਈ ਫਰਿਜਨੋ ਤੋਂ, ਕੋਈ ਮਟੀਕੇ ਤੋਂ, ਕੋਈ ਉੱਧਰੋਂ, ਕੋਈ ਇੱਧਰੋਂ ਸਨ ਫਰਾਂਸਿਸਕੋ ਤੋਂ, ਕੋਈ ਲੋਕਲ ਵੈਂਡਰ, ਸਾਰਿਆਂ ਨਾਲ ਇੱਕ ਦਿਨ ਪਹਿਲਾਂ ਬਹਿ ਕੇ ਔਡਰ ਕਰਕੇ ਇੱਕ ਥਾਂ ਤੋਂ। ਹੁਣ ਮੇਰੇ ਕੋਲ ਇੰਡੀਆ ਵਾਲੀਆਂ ਗਾਜਰਾਂ ਆ, ਟਿੰਡੇ ਆ, ਲੀਚੀ 2 ਤਰ੍ਹਾਂ ਦੀ ਆ, ਆਸਟ੍ਰੇਲੀਆ ਤੋਂ ਆਉਂਦੀ ਲੀਚੀ, ਇੱਕ ਇੱਥੋਂ ਲੋਕਲ ਆਉਂਦੀ ਆ, ਇੱਦਾਂ ਅਨਾਰ ਆ, ਕਾਫੀ ਸਬਜ਼ੀਆਂ, ਇੰਡੀਅਨ ਓਕਰਾ ਵਾ, ਤੋਂ 3-4 ਤੋਂ ਭਿੰਡੀ ਆ, ਕੇਲੇ 6 ਤਰ੍ਹਾਂ ਦੀ ਵਰਾਇਟੀ ਆ, ਤੋਂ ਫਿਰ ਕਾਫੀ ਕੁਛ ਇੱਕ ਥਾਂ ਤੋਂ ਨਹੀਂ, ਸਾਰੀਆਂ ਨਦੀਆਂ ਇਕੱਠੀਆਂ ਹੋ ਕੇ ਜਦੋਂ ਬਣਦਾ ਉਹ ਟਾਈਮ ਬਣਦਾ। ਅਤੇ ਇਹ ਜਿਹੜੇ ਕੋਈ ਆਪਣੇ ਪੰਜਾਬੀ ਵੀ ਨੇ ਇਹ ਬਾਈਂਡਰ ਤੁਹਾਡੇ ਜਿਹੜੇ ਸਬਜ਼ੀਆਂ ਸੁਬਜ਼ੀਆਂ ਵਾਲੇ ਜਾਂ ਦੂਸਰੇ ਨੇ? ਨਹੀਂ, ਇਹ 'ਚ ਪੰਜਾਬੀ ਵੀ ਆਪਣੇ ਕਾਫੀ ਹੈਗੇ ਜਿਹੜੇ ਖੇਤਿਆਂ ਵਾਲੇ, ਜਿੱਦਾਂ ਮੂਲੀਆਂ ਹੋ ਗਈਆਂ, ਗਾਜਰਾਂ ਹੋ ਗਈਆਂ, ਕਾਫੀ ਕੁਛ ਸਾਗ ਹੋ ਗਿਆ, ਦੇਸੀ ਸਾਗ ਹੋ ਗਿਆ, ਕਾਫੀ ਪੰਜਾਬੀ ਆ, ਮੈਕਸੀਕਨ ਕਾਫੀ ਆ, ਅਮੈਰੀਕਨ ਵੀ ਹੈਗੇ ਆ ਜੀ, ਅਤੇ ਬਸ ਸਾਰਿਆਂ ਨੂੰ ਮਿਲ ਮੁਲ ਕੇ ਇਕੱਠੇ ਕਰ ਲਏ। ਇਹ ਕੰਮ ਮਤਲਬ ਸੌਖਾ ਲੱਗਿਆ ਤੁਹਾਨੂੰ ਕਿ ਕਦੇ ਲੱਗਿਆ ਜ਼ਿੰਦਗੀ ਦੇ ਵਿੱਚ ਵੀ ਯਾਰ ਬਹੁਤ ਮਿਹਨਤ ਜ਼ਿਆਦਾ, ਕਿਉਂਕਿ ਕਈ ਚੀਜ਼ਾਂ ਕਈ ਖਰਾਬ ਹੋਣ ਵਾਲੀਆਂ ਹੁੰਦੀਆਂ, ਕਈ ਨਹੀਂ ਖਰਾਬ ਹੋਣ, ਬਹੁਤ ਧਿਆਨ ਰੱਖਣਾ ਪੈਂਦਾ, ਕਦੇ ਲੱਗਿਆ ਨਹੀਂ ਔਖਾ ਕਿ ਜਾਂ ਠੀਕ ਹੈ ਵਧੀਆ ਜੀ ਸਭ ਤੋਂ ਇੰਜੋਏ ਕਰਦੇ ਹੋ ਕੰਮ ਨੂੰ? ਦੇਖੋ ਜੀ, ਇਹ ਜਿਹੜੇ ਸਿਰ ਪੈਂਦੀ ਨਾ ਉਹਨੂੰ ਪਤਾ ਲੱਗ ਜੀ, ਇਹ ਕੰਮ ਈਜ਼ੀ ਨਹੀਂ ਹੈਗਾ, ਕਹਿ ਦਿੰਦੇ ਆਪਾਂ ਲਾਈਨ ਦੇਖ ਕੇ ਵੀ ਇਹ ਕੰਮ ਬੜੇ ਪੈਸੇ ਗਿਰਦੇ ਆ, ਨਹੀਂ ਇਹ 'ਚ ਮਿਹਨਤ ਬੜੀ ਹੈ, 18 ਘੰਟੇ ਡਿਊਟੀ ਦਿੰਦਾ ਮੈਂ। ਅੱਛਾ। ਹਾਂ, ਅਤੇ ਬਾਕੀ ਸਬਜ਼ੀਆਂ ਦੇ ਪੈਸੇ ਸਾਨੂੰ ਪਹਿਲਾਂ ਦੇਣੇ ਪੈਂਦੇ ਆ, ਹਾਰਡ ਵਰਕ ਆ, ਹਾਰਡ ਕਰੂ ਜਿੰਨਾ ਵੀ ਕਰ ਲੂੰਗੇ 18 ਘੰਟੇ ਫਿਰ ਮਲਾਈ ਬਾਅਦ 'ਚੋਂ 2 ਸਾਲ ਬਾਅਦ ਤੁਹਾਨੂੰ ਆਉਂਦੀ, ਈਜ਼ੀ ਨਹੀਂ ਹੈ, ਈਜ਼ੀ ਜੋਬ ਨਹੀਂ ਹੈ, ਫਿਰ ਰੂਟੀਨ ਬਣਦੀ ਨਹੀਂ। ਤਾਂ ਆਪਣੇ ਇਹ ਪੰਜਾਬੀਆਂ ਦਾ ਇਹ ਹੁੰਦਾ ਵੀ ਸੰਦੀਪ ਸ਼ਾਰਦਾ ਨੇ ਆਹ ਖੋਲਿਆ ਟਰੇਸੀ ਅਤੇ 6 ਮਹੀਨੇ ਬਾਅਦ ਹੀ ਫਲਾਣੀ ਜਗ੍ਹਾ ਹੋਰ ਖੋਲ ਲਿਆ, ਅਤੇ ਉਹ ਦੇਖੋ ਦੇਖੋ ਹੀ ਫਟਾਫਟ ਮੇਰੇ ਵਰਗਾ ਵੀ ਆ ਜਾਂਦਾ ਲਾਈਨ ਦੇ ਵਿੱਚ, ਅਤੇ ਬਾਅਦ ਵਿੱਚ ਪਤਾ ਲੱਗਦਾ ਜਦੋਂ ਕੰਮ ਚੱਲਦਾ ਨਹੀਂ ਹੈ। ਵੈਰੀ ਹਾਰਡ। ਅਤੇ ਠੀਕ ਹੈ ਜੀ, ਉਹ ਅਸੀਂ ਨਾਲ ਨਾਲ ਦਰਸ਼ਕਾਂ ਨੂੰ ਦਿਖਾਉਂਦੇ ਹਾਂ ਜੀ ਇਹਦੇ ਸਟੋਰ ਦੇ ਵਿੱਚ ਕੀ ਹੈਗਾ, ਅਤੇ ਉਸ ਤੋਂ ਬਾਅਦ ਫਿਰ ਕਰਦੇ ਹਾਂ ਗੱਲ ਸੰਦੀਪ ਸ਼ਾਰਦਾ ਜੀ। ਥੈਂਕ ਯੂ। ਜੀ, ਅਸੀਂ ਪਹੁੰਚੇ ਹੋਏ ਹਾਂ ਨਿਊ ਇੰਡੀਅਨ ਸੁਪਰ ਮਾਰਕੀਟ ਟਰੇਸੀ, ਜੋ ਕਿ 2.5 ਮਹੀਨੇ ਹੋਏ ਖੁੱਲ੍ਹੀ ਨੂੰ ਹਜੇ, ਲੇਕਿਨ ਇੰਨਾ ਪਿਆਰ ਮਿਲਿਆ ਇੱਥੇ ਅਸੀਂ ਦੇਖਿਆ, ਤੁਸੀਂ ਵੀ ਦੇਖ ਰਹੇ ਹੋ ਨਾਲ ਨਾਲ ਕਿ ਤਕਰੀਬਨ ਰਸ਼ ਸਵੇਰ ਤੋਂ ਹੀ ਪਿਆ ਹੋਇਆ, ਵੀਕਐਂਡ 'ਤੇ ਤਾਂ ਪੈਂਦਾ ਹੀ ਪੈਂਦਾ, ਅਤੇ ਨਾਲ ਨਾਲ ਆਮ ਦਿਨਾਂ ਦੇ ਵਿੱਚ ਵੀ ਰਸ਼ ਪੈਂਦਾ। ਸੰਦੀਪ ਸ਼ਾਰਦਾ ਜੀ ਸਾਡੇ ਨਾਲ ਜੁੜੇ ਨੇ। ਸੰਦੀਪ ਜੀ, ਜਿਹੜਾ ਸਾਡੇ ਦਰਸ਼ਕਾਂ ਵਾਸਤੇ ਮੈਂ ਸਵਾਲ ਪੁੱਛਣਾ ਚਾਹੁੰਦਾ, ਇੱਥੇ ਵਰਾਇਟੀ ਜਿਹੜੀ ਮੈਂ ਦੇਖੀ ਹੈ, ਹੋਰ ਵੀ ਅਸੀਂ ਨਿਊਯਾਰਕ ਵੀ ਅਤੇ ਇੱਥੇ ਵੀ ਸਾਰੇ ਇੰਡੀਅਨ ਸਟੋਰ ਬਹੁਤ ਦੇਖੇ ਨੇ, ਪਰ ਜਿਹੜੀ ਵਰਾਇਟੀ ਤੁਹਾਡੇ ਕੋਲ ਹੈ ਖਾਸ ਤੌਰ 'ਤੇ ਆਟਿਆਂ ਦੀ ਅਗਰ ਗੱਲ ਕਰੀਏ ਜਾਂ ਮਤਲਬ ਹਰ ਤਰ੍ਹਾਂ ਦਾ ਸਮਾਨ ਪਿਆ, ਫਿਰ ਇਹ ਤੁਸੀਂ ਇਹਦਾ ਕੀ ਕਾਰਨ ਆ ਤਾਂ ਕਿ ਵੀ ਹਰ ਤਰ੍ਹਾਂ ਦਾ ਗਾਹਕ ਆਵੇ, ਕੋਈ ਮੂੜੇ ਨਾ, ਕਿਉਂਕਿ ਬਾਕੀ ਸਟੋਰਾਂ ਤੋਂ ਕਈ ਵਾਰੀ ਬੰਦਾ ਦੇਖ ਕੇ ਵੀ ਆਹ ਆਟਾ ਤਾਂ ਇੱਥੇ ਮਿਲਿਆ ਹੀ ਨਹੀਂ ਮੈਨੂੰ ਅਤੇ ਮੈਂ ਕਿਤੇ ਹੋਰ ਚੱਲ ਜਾਵਾਂ, ਇਹ ਵਰਾਇਟੀ ਇੰਨੀ ਰੱਖਣ ਦਾ ਕਾਰਨ? ਇਹ ਵਰਾਇਟੀ ਕਿਉਂਕਿ ਭਾਅ ਜੀ ਇੱਥੇ ਹਰ ਤਰ੍ਹਾਂ ਦਾ ਬੰਦਾ ਆਪਣੇ ਕੋਲ ਜੀ, ਸਾਊਥ ਇੰਡੀਅਨ, ਤਾਮਿਲ, ਤੇਲਗੂ, ਪੰਜਾਬੀ, ਮਲਿਆਲਮ, ਬੰਗਾਲੀ, ਪਾਕਿਸਤਾਨੀ, ਅਫਗਾਨਿਸਤਾਨ ਤੋਂ, ਤੋਂ ਵੀ ਹੈਵ ਟੂ ਕੈਰੀ ਐਵਰੀਥਿੰਗ, ਜਿਹੜਾ ਵੀ ਆਵੇ ਉਹਨੂੰ ਹਰ ਸਮਾਨ 99% ਮੇਰੀ ਕੋਸ਼ਿਸ਼ ਹੁੰਦੀ ਆ ਸਾਰੇ ਨੂੰ
ਜਿਹੜਾ ਸਮਾਨ ਮਿਲੇ। ਵਾਹ ਜੀ ਵਾਹ। ਤੇ ਨਾਲ ਦੀ ਨਾਲ ਅਗਰ ਅਸੀਂ ਗੱਲ ਕਰੀਏ ਤੇ ਲੋਕ ਵਿਆਹ ਸ਼ਾਦੀਆਂ ਚ ਵੀ ਵੱਡੇ ਪੱਧਰ ਤੇ ਗ੍ਰੋਸਰੀ ਲਿਆਂਦੇ ਹੋਣਗੇ, ਘਰਾਂ ਦੇ ਵਿੱਚ ਹੈਗਾ ਰਿਵਾਜ, ਤੇ ਗੁਰੂ ਘਰਾਂ ਦੇ ਵਿੱਚ ਵੀ ਲੰਗਰ ਵਾਸਤੇ ਗ੍ਰੋਸਰੀ ਲੈ ਕੇ ਜਾਂਦੇ ਨੇ, ਫਿਰ ਗੁਰੂ ਘਰਾਂ ਵਾਸਤੇ ਜਾਂ ਹੋਰ ਧਾਰਮਿਕ ਸਥਾਨਾਂ ਵਾਸਤੇ ਖਾਸ ਡਿਸਕਾਊਂਟ ਰੱਖਿਆ? ਉਹ ਜਿਸ ਗੁਰਦੁਆਰੇ ਨੂੰ ਕੋਈ ਆਵੇ ਤੇ ਆਪਣੇ ਵਿਆਹ ਸ਼ਾਦੀ ਲਈ ਕੋਈ ਆਵੇ, ਕੋਈ ਇਕੱਠਾ ਜ਼ਿਆਦਾ ਸਮਾਨ ਲਵੇ, ਤਾਂ ਅਸੀਂ ਸਪੈਸ਼ਲ ਡਿਸਕਾਊਂਟ ਉਹਨਾਂ ਲਈ ਆਪਾਂ ਵੀ ਡਿਲੀਵਰ ਵੀ ਕਰ ਦਿੰਦੇ ਹਾਂ। ਕੋਈ ਜ਼ਿਆਦਾ ਗੁਰਦੁਆਰੇ ਡਿਲੀਵਰ ਕਰਨਾ ਹੈ, ਗੁਰਦੁਆਰੇ ਵੀ ਕਰ ਦੇਈਦੇ ਹਾਂ, ਵਿਆਹ ਤੋਂ ਘਰ ਵੀ ਕਰਨਾ ਹੋਵੇ ਤਾਂ ਡਿਲੀਵਰ ਸਾਰਾ ਕੁਛ। ਅੱਛਾ, ਇੱਕ ਵੈਸੇ ਬਹੁਤ ਵਧੀਆ ਤੁਸੀਂ ਹੋਰ ਵੀ ਚੀਜ਼ ਰੱਖੀ ਹੈ ਵੀ ਇੰਨੇ ਦਾ ਸਮਾਨ ਖਰੀਦੋ ਤਾਂ ਆਹ ਚੀਜ਼ ਫਰੀ, ਇੰਨੇ ਦਾ ਸਮਾਨ ਖਰੀਦੋ ਆਹ ਚੀਜ਼ ਫਰੀ। ਇਹ ਵੀ ਇੱਕ ਬੜੀ ਵਧੀਆ ਚੀਜ਼ ਹੈਗੀ ਵੀ ਜੇ ਬੰਦੇ ਦਾ ਹੁਣ 100 ਦਾ ਸਮਾਨ ਕਿਤੇ ਚੀਜ਼ ਕੋਈ ਮਿਲਣੀ ਹੈ ਅਤੇ 80 ਦਾ ਸਮਾਨ ਹੋਇਆ ਤਾਂ 20 ਦਾ ਫਿਰ ਬੰਦਾ ਮੱਲੋ ਮੱਲੀ ਉਹਨਾਂ ਕੋਲ ਖਰੀਦ ਲੈਂਦਾ। ਅਤੇ ਇਹ ਕੀ ਸਕੀਮ ਹੈਗੀ ਹੈ ਅਤੇ ਇਹ ਚੱਲਦੀ ਰਹੂਗੀ ਜਾਂ ਥੋੜ੍ਹੇ ਸਮੇਂ ਵਾਸਤੇ ਆ ਤੁਹਾਡੀ? ਦੇਖੋ, ਇਹ ਜਿਹੜੀ ਚੀਜ਼ ਆ ਜਦੋਂ ਆਪਾਂ ਖੋਲਿਆ ਸੀਗਾ ਸਟੋਰ, 100 ਦੇ ਨਾਲ ਆਪਾਂ ਇੱਕ ਤਵਾ ਫਰੀ ਦਿੰਦੇ ਸੀ, ਫਿਰ ਆਪਾਂ ਕੜਾਹੀਆਂ ਸ਼ੁਰੂ ਕਰਤੀਆਂ, ਪਰ ਹੌਲੀ ਹੌਲੀ ਕਸਟਮਰ ਆਉਣ ਲੱਗ ਪਏ ਸੀਗੇ। ਪਰ ਹੁਣ ਜਿੱਦਾਂ ਆਪਾਂ ਡਿਸਕਾਊਂਟ ਸ਼ੁਰੂ ਕਰਤਾ, ਨਾਲ ਮਿਠਾਈ ਦਾ ਡੱਬਾ ਦੇ ਦਈਦਾ, ਕੋਈ ਫਰੂਟ ਦੇ ਦਈਦਾ, ਕੋਈ ਜਿੱਦਾਂ ਅੱਜ ਹੁਣ ਸਪੈਸ਼ਲ ਆਇਆ ਵੀਕਐਂਡ ਸਪੈਸ਼ਲ ਅਤੇ 50 ਸੈਂਟ ਨੂੰ ਟਮਾਟਰ ਲੱਗੇ ਆ, 50 ਸੈਂਟ ਨੂੰ ਬੈਲ ਪੇਪਰ ਲੱਗੀ ਆ, ਸਸਤੀਆਂ ਸਬਜ਼ੀਆਂ ਲੱਗੀਆਂ, ਅੰਬ ਲੱਗੇ ਆ, 10 ਬਕਸੇ ਅੰਬ ਦੇ ਲਉਂਗੇ, 1 ਬਕਸਾ ਫਰੀ। ਅੱਛਾ, ਇਹ ਫਿਰ ਕਿਵੇਂ ਤੁਸੀਂ ਸਰਵਾਈਵ ਕਰਦੇ ਟਮਾਟਰਾਂ ਦੀ ਅਗਰ ਅਸੀਂ ਗੱਲ ਕਰ ਲਈਏ? ਚਾਹੇ ਟਮਾਟਰ ਵੀ ਮੇਰੇ ਖਿਆਲ ਨਹੀਂ ਕਿਸੇ ਸਟੋਰ 'ਤੇ $29 ਜਾਂ $39 ਤੋਂ ਘੱਟ ਹੋਣਗੇ, ਅਤੇ ਫਿਰ ਇਹ ਤੁਸੀਂ ਕੋਈ ਨਾ ਕੋਈ ਖਾਸ ਰੱਖਦੇ ਹੋ ਹਰ ਵਾਰੀ? ਅੱਛਾ, ਅਤੇ ਇੱਕ ਬੜੇ ਮਸ਼ਹੂਰ ਸੀਗੇ ਜੀ ਨਵੇਂ ਸ਼ਹਿਰ ਦੇ ਵਿੱਚ ਸੋਹਣ ਲਾਲ ਗਿਰਦਾਰੀ ਲਾਲ ਪ੍ਰਸਾਰੀ ਦੀ ਹੱਟੀ, ਅਤੇ ਮੈਨੂੰ ਪਤਾ ਲੱਗਿਆ ਜੀ ਤੁਸੀਂ ਵੀ ਉਸੇ ਚੀਜ਼ ਨੂੰ ਅੱਗੇ ਤੋਰ ਰਹੇ ਹੋ, ਥੋੜ੍ਹਾ ਜਿਹਾ ਜ਼ਰੂਰ ਦੱਸੋ ਆਪਣੇ ਬੈਕਗਰਾਊਂਡ ਬਾਰੇ, ਖਾਸ ਤੌਰ 'ਤੇ ਨਵੇਂ ਸ਼ਹਿਰ ਦੇ ਵਿੱਚ ਜਿਹੜੇ ਇਹ ਜਦੋਂ ਮੈਂ ਦੇਖਿਆ ਫੋਟੋ ਦੇਖੀ ਤੁਹਾਡੇ ਦਾਦਾ ਜੀ ਦੀ, ਅਤੇ ਮੈਨੂੰ ਇੱਕਦਮ ਲੱਗਿਆ ਵੀ ਜ਼ਰੂਰ ਇਹ ਕਿਤੇ ਨਾ ਕਿਤੇ ਦੇਖ ਕੇ ਸੁਣਿਆ ਹੈਗੇ ਨੇ, ਅਤੇ ਇਹ ਨਵੇਂ ਸ਼ਹਿਰ ਦੀ ਕੋਈ ਦੱਸੋ ਤੁਹਾਡੇ ਬੈਕਗਰਾਊਂਡ, ਨਵਾਂ ਸ਼ਹਿਰ ਖਾਸ ਆ ਜਾਂ ਕੋਈ ਹੋਰ ਪਿੰਡ ਪੈਂਦਾ? ਨਹੀਂ, ਮੈਂ ਜਿਹੜਾ ਨਵਾਂ ਸ਼ਹਿਰ ਖਾਸ ਤੋਂ ਆ, ਇਹ ਮੇਰੇ ਦਾਦਾ ਜੀ ਆ, ਇਹ ਸੋਹਣ ਲਾਲ ਗਿਰਦਾਰੀ ਲਾਲ ਪੰਸਾਰੀ ਦੀ ਹੱਟੀ ਗੁਲਸ਼ਨ ਬਾਜ਼ਾਰ ਸ਼ਾਂਤੀ ਰੰਗਾਂ ਵਾਲੇ ਦੇ ਸਾਹਮਣੇ ਬਹੁਤ ਮਸ਼ਹੂਰੀ, ਅੱਜ 150 ਸਾਲ ਪੁਰਾਣੀ ਦੁਕਾਨ, ਹਾਲੇ ਵੀ ਆਪਾਂ ਉਹ ਰਨ ਕਰਦੇ ਪਏ ਮੇਰੇ ਕਜ਼ਨ 150 ਸਾਲ। ਵਾਹ ਜੀ ਵਾਹ, ਇਹ ਤਾਂ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਵੱਡਾ ਰਿਕਾਰਡ ਹੈਗਾ। ਅੱਛਾ, ਦੁਕਾਨ ਫਿਰ ਜਿੱਦਾਂ ਪਹਿਲਾਂ ਦਾਦਾ ਜੀ ਵੇਲੇ ਸੀ ਉੱਦਾਂ ਹੀ ਆ ਜਾਂ ਉਹਨੂੰ ਰੀਮੋਡਲ ਕੀਤਾ? ਨਹੀਂ, ਟਾਈਮ ਦੇ ਹਿਸਾਬ ਨਾਲ ਰੀਮੋਡਲ ਚੱਲਦਾ ਰਹਿੰਦਾ। ਹੁਣ ਪਹਿਲਾਂ ਛੋਟੀ ਸੀ, ਵੱਡੀ ਸੀ, ਹੁਣ ਤਾਂ ਹੈਗੀ ਆ ਘੱਟੋ ਘੱਟ 10,000 ਸਕੇਅਰ ਫੁੱਟ ਤੋਂ ਜ਼ਿਆਦਾ ਵੱਡੀ। ਅੱਛਾ ਜੀ, ਚਾਰੋਂ ਪਾਸੇ ਖੁੱਲ੍ਹੀ ਆ। ਅੱਛਾ, ਫਿਰ ਤੁਹਾਡਾ ਇੱਧਰ ਆਉਣ ਦਾ ਸਵਾਗਤ ਕਿਵੇਂ ਹੋਣਾ? ਇਹ ਤਾਂ ਸਾਰਾ ਪਰਿਵਾਰ ਹੌਲੀ ਹੌਲੀ ਫਿਰ ਆਈ ਗਏ, 10 ਰੁਪਏ ਇੱਕ ਨੇ ਇੱਕ ਨੂੰ ਬੁਲਾਇਆ, ਦੋਵੇਂ ਨੂੰ ਬੁਲਾਇਆ, ਆਪਣੇ ਆਪਣੇ ਕਾਮਯਾਬੀ ਨਾਲ ਜਿੱਦਾਂ ਜਿਹਨਾਂ ਨੂੰ ਸੀਗਾ ਉਹ ਕਰੀ। ਇਹ ਬਹੁਤ ਵਧੀਆ। ਅਤੇ ਨਾਲ ਕੋਈ ਤੁਹਾਨੂੰ ਸਪੋਰਟਸ ਵਗੈਰਾ ਦਾ ਵੀ ਹੈ ਸ਼ੌਕ ਲੱਗਦਾ ਕਿ ਮੈਨੂੰ ਹੀ ਲੱਗਦਾ ਗਲਤ ਪਹਿਮੀ? ਨਹੀਂ ਨਹੀਂ, ਮੈਂ ਜਦੋਂ ਸਕੂਲ ਟਾਈਮ 'ਚ ਸੀਗਾ ਉੱਥੇ ਮੈਂ ਕ੍ਰਿਕਟ ਕਾਫੀ ਖੇਲਦਾ ਸੀ, ਮੈਂ ਸਾਰੇ ਪਿੰਡਾਂ ਪੁੰਡਾਂ 'ਚ ਖੇਲਣ ਗਿਆ, ਆਲਮੋਸਟ ਡਿਸਟ੍ਰਿਕਟ ਲੈਵਲ 'ਤੇ ਮੈਂ ਜਾ ਕੇ ਕ੍ਰਿਕਟ। ਅੱਛਾ, ਇੱਥੇ ਹੁਣ ਕੰਮ ਕਾਰ 'ਚ ਟਾਈਮ ਤੁਹਾਡਾ ਕਾਫੀ ਇੱਥੇ ਦੇਣਾ ਪੈਂਦਾ ਟਾਈਮ ਦੇ ਵਿੱਚ, ਇਹ ਮਨੋਰੰਜਨ ਵਾਸਤੇ ਐਂਟਰਟੇਨਮੈਂਟ ਵਾਸਤੇ ਕੀ ਕਰਦੇ ਹੋ? ਕੋਈ ਛੁੱਟੀ ਵਗੈਰਾ ਕਰਦੇ ਹੋ, ਬਾਹਰ ਅੰਦਰ ਜਾਂਦੇ ਹੋ ਜਾਂ ਫਿਰ ਕਿ ਇਹੀ ਐਂਟਰਟੇਨਮੈਂਟ ਆ? ਦੇਖੋ ਜੀ, ਨਵੇਂ ਜਿਹੜਾ ਨਵਾਂ ਵਸਾਉਣਾ ਹੋਵੇ, ਨਵਾਂ ਛੋਟਾ ਬੱਚੇ ਤੋਂ ਲੈ ਲਓ, ਉਹਦੀ ਟੇਕ ਕੇਅਰ ਕਰਨੀ, ਜਦੋਂ ਬੱਚਾ ਪੈਰਾਂ 'ਤੇ ਹੋ ਜਾਵੇ, ਤੁਰਨ ਲੱਗ ਪਵੇ, ਫਿਰ ਮਜੰਦਨ ਸ਼ੁਰੂ ਹੁੰਦਾ। ਪਰ ਇਹਨੂੰ ਹਲੇ 6 ਮਹੀਨੇ 7 ਮਹੀਨੇ ਸਾਲ ਚੰਗੀ ਤਰ੍ਹਾਂ ਟੇਕ ਕੇਅਰ ਕਰਨਾ, ਸਾਰਾ ਕੁਛ ਐਂਟਰਟੇਨਮੈਂਟ ਇੱਥੇ ਹੀ ਆ, ਇੱਥੇ ਹੀ ਆ, 18 ਘੰਟੇ ਮੈਂ ਇੱਥੇ ਹੁੰਦਾ ਜੀ। ਅਤੇ ਆਮ ਤੌਰ 'ਤੇ ਹੁੰਦਾ ਜੀ ਇੱਕ ਸਟੋਰ ਤੋਂ ਬਾਅਦ ਫਿਰ ਦੂਜੇ ਵੱਲ ਧਿਆਨ ਜਾਂਦਾ ਕਿ ਤੁਸੀਂ ਹਜੇ ਇੱਧਰ ਹੀ ਪੂਰਾ ਧਿਆਨ ਦਿਓਗੇ ਜਾਂ ਅੱਗੇ ਆਉਣ ਵਾਲੇ ਸਮੇਂ 'ਚ ਅਸੀਂ ਬੇਸ਼ੱਕ 1-2 ਸਾਲ ਦੀ ਗੱਲ ਕਰ ਲਈਏ, ਉਹ ਤੋਂ ਬਾਅਦ ਹੋਰ ਤੁਹਾਡੇ ਵੀ ਸਟੋਰ ਇਸ ਤਰ੍ਹਾਂ ਦੇ ਸ਼ਹਿਰਾਂ ਦੇ ਵਿੱਚ ਖੋਲੋਗੇ? ਦੇਖੋ ਜੀ, ਉਹ ਤਾਂ ਮਹਾਮਾਈ ਬਾਬੇ ਦੀ ਕਿਰਪਾ ਤੋਂ ਜੋ ਉਹਨੇ ਕਰਨਾ ਉਹਨੇ ਕਰਨਾ, ਪਰ ਮੇਰੀ ਕੋਸ਼ਿਸ਼ ਹੈ ਹੋਰ 1-2 ਸਾਲ ਤੱਕ ਇੱਕ ਹੋਰ ਬ੍ਰਾਂਚ ਮੈਂ ਅਨਾਊਂਸ ਕਰੂੰਗਾ ਬਹੁਤ ਜਲਦੀ ਜੀ। ਅਤੇ ਨਹੀਂ, ਜਿਵੇਂ ਤੁਹਾਡੇ ਕੋਲ ਵਰਾਇਟੀ ਆ, ਜਿਵੇਂ ਤੁਸੀਂ ਟੇਕ ਕੇਅਰ ਕਰਦੇ ਹੋ ਸਮਾਨ ਕੋਈ ਵੀ ਹੈ, ਵੀ ਜਿਵੇਂ ਹੁਣ ਆਪਾਂ ਮਠਿਆਈਆਂ ਦੇਖ ਰਹੇ ਸੀ, ਸਮਾਨ ਦੇਖ ਰਹੇ ਸੀ, ਕੋਈ ਕੱਲ੍ਹ ਆਇਆ ਤੁਹਾਡਾ ਹਜੇ ਅਤੇ ਅੱਜ ਕਾਫੀ ਉਹ ਵਿਕ ਵੀ ਗਿਆ, ਨਾਲ ਦੀ ਨਾਲ ਉਹ ਮੰਗਵਾਉਣਾ ਪੈਂਦਾ ਸਮਾਨ ਸਾਰਾ, ਫਿਰ ਇਹ ਸਮਾਨ ਵਗੈਰਾ ਸਾਰੇ ਮਤਲਬ ਅਲੱਗ ਅਲੱਗ ਚੀਜ਼ਾਂ ਅਲੱਗ ਅਲੱਗ ਜਗ੍ਹਾ ਤੋਂ ਆਉਂਦੀਆਂ ਨੇ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਕੀ ਲੱਗਦਾ ਜੀ, ਹੁਣ ਜਿਹੜਾ ਮਾਹੌਲ ਦੀ ਆਪਾਂ ਗੱਲ ਕਰੀਏ, ਵੈਸੇ ਤਾਂ ਮਾਸਕ ਵਗੈਰਾ ਸਭ ਨੇ ਪਾਏ ਹੋਏ ਇੱਥੇ ਅੱਜ ਕੱਲ੍ਹ ਦੇਖਿਆ, ਅਤੇ ਫਿਰ ਵੀ ਜਦੋਂ ਹੁਣ ਖੁੱਲ੍ਹ ਗਿਆ ਕੰਮ ਸਾਰਾ, ਉਮੀਦ ਕਰਦੇ ਹਾਂ ਵੀ ਆਹ 2-3 ਮਹੀਨੇ ਦੇ ਵਿੱਚ ਵਿੱਚ ਠੀਕ ਹੋ ਜਾਏਗਾ ਸਾਰਾ, ਮਾਸਕ ਵੀ ਉੱਤਰ ਜਾਣਗੇ, ਅਤੇ ਉਦੋਂ ਬਾਅਦ ਕੀ ਲੱਗਦਾ ਤੁਹਾਨੂੰ ਮਾਹੌਲ ਦਾ, ਖਾਸ ਤੌਰ 'ਤੇ ਤੁਹਾਡੇ ਸਟੋਰ ਦੀ ਆਪਾਂ ਗੱਲ ਕਰਦੇ? ਦੇਖੋ ਜੀ, ਇਹ ਸਾਰਾ ਮਹਾਂਮਾਰੀ ਜੀ ਖਤਮ ਹੋ ਜਾਵੇ ਤਾਂ ਬਹੁਤ ਵਧੀਆ ਹੋ ਜਾਣਾ, ਸਾਰੇ ਬਿਜ਼ਨਸ ਖੁੱਲੂਗੇ, ਕਰਾਊਡ ਆਊਗਾ, ਅਤੇ ਫਿਰ ਕਿਚਨ ਵੀ ਖੁੱਲ੍ਹ ਜਾਣੀ ਆ, ਖਾਣ ਫਿਰ ਗੰਨੇ ਦਾ ਰਸ ਵੀ ਲੱਗਿਆ ਕਰਨਾ, ਫਰੈਸ਼ ਜੂਸ ਵੀ ਲੱਗਿਆ ਕਰਨਾ ਬਾਹਰ, ਤਾਂ
ਪੀਪਲ ਮੋਰ ਆਫ ਵਰਾਇਟੀਜ਼ ਹੋਰ ਮਿਲੂਗੀਆਂ ਸਾਨੂੰ। ਇਹ ਤਾਂ ਬਹੁਤ ਵਧੀਆ ਹੈ, ਤਾਂ ਵਾਕਈ ਇੱਕ ਕਮਾਲ ਦਾ, ਤੁਹਾਡੀ ਲੋਕੇਸ਼ਨ ਵੀ ਕਮਾਲ ਦੀ ਹੈ, ਲੋਕੇਸ਼ਨ ਬਿਲਕੁਲ ਲਗਭਗ ਇੱਥੇ 'ਤੇ ਪੈ ਜਾਂਦੀ ਹੈ ਮੇਨ ਰੋਡ 'ਤੇ, 205 ਹੈਗੀ ਹਾਈਵੇ ਫ੍ਰੀਵੇ ਜਿਹੜਾ ਹੈਗਾ ਸਨ ਫਰਾਂਸਿਸਕੋ ਨੂੰ ਜਾਂਦਾ ਅੱਗੇ, ਅਤੇ ਇਹਦੇ ਉੱਪਰ ਹੀ ਹੈਗੀ ਇਹ ਲੋਕੇਸ਼ਨ। ਅਤੇ ਨਿਊ ਇੰਡੀਅਨ ਸੁਪਰ ਮਾਰਕੀਟ ਨਾਮ ਜਿਹੜਾ ਇਹ ਪਹਿਲਾਂ ਤੋਂ ਹੀ ਦਿਮਾਗ ਦੇ ਵਿੱਚ ਸੀ ਜਾਂ ਕੋਈ ਖਾਸ ਕਾਰਨ ਰੱਖੋਗੇ? ਨਹੀਂ, ਕਿਉਂਕਿ ਆਪਾਂ ਸ਼ੁਰੂ ਤੋਂ ਨਿਊ ਇੰਡੀਆ ਬਾਜ਼ਾਰ ਕੀਤਾ, ਪਰ ਅਤੇ ਫਿਰ ਹੁਣ ਮੈਂ ਨਿਊ ਇੰਡੀਅਨ ਸੁਪਰ ਮਾਰਕੀਟ ਰੱਖਤਾ ਕਿਉਂਕਿ ਵੱਡਾ ਹੈ ਕਾਫੀ, ਅਤੇ ਉਹਨੂੰ ਸੁਪਰ ਮਾਰਕੀਟ 'ਚ ਫਿਰ ਤਬਦੀਲ ਕਰਨਾ। ਅੱਛਾ, ਇੱਕ ਚੀਜ਼ ਹੋਰ ਵੀ ਹੈਗੀ ਨਾ, ਜਦੋਂ ਅਸੀਂ ਇੰਡੀਅਨ ਨਾਮ ਨਾਲ ਜੋੜ ਦਿੰਦੇ ਹਾਂ ਇਹਦੇ ਨਾਲ, ਫਿਰ ਮੇਰਾ ਖਿਆਲ ਮੈਨੂੰ ਇਹ ਲੱਗਦਾ ਕਿ ਜਿਹੜੇ ਜਫੀਜ਼ੀ ਵਾਲੇ ਹੈਗੇ ਨੇ ਜਾਂ ਗਾਇਨੀ ਨੇ ਜਾਂ ਪਾਕਿਸਤਾਨੀ ਨੇ ਜਾਂ ਬੰਗਲਾਦੇਸ਼ੀ ਨੇ, ਉਹ ਸਾਰੇ ਕਾਫੀ ਆਉਂਦੇ ਨੇ ਪੰਜਾਬੀਆਂ ਨਾਲ, ਇਹ ਵੀ ਕਾਰਨ ਹੈਗਾ ਨਾ ਹਰ ਚੀਜ਼ ਦਾ। ਅਤੇ ਹਜੇ ਮੈਂ ਦੇਖ ਰਿਹਾ ਸੀਗਾ ਉਹ ਤੁਸੀਂ ਇਸ ਤਰ੍ਹਾਂ ਦਾ ਨਹੀਂ ਰੱਖਿਆ ਕੁਛ, ਉਹ ਵੀ ਆਉਣ ਵਾਲੇ ਸਮੇਂ 'ਚ ਰੱਖਣ ਦੇ ਚਾਂਸ ਹੈਗੇ ਨੇ, ਜੇ ਅਸੀਂ ਅਗਰ ਸੁਪਰ ਮਾਰਕੀਟ ਦੀ ਗੱਲ ਕਰੀਏ ਜਿਵੇਂ ਨੌਨ ਵੈਜ ਵਗੈਰਾ ਹੁੰਦੇ, ਚਿਕਨ ਵਗੈਰਾ ਦੇ ਵਗੈਰਾ ਦੇ, ਉੱਦਾਂ ਦਾ ਕੋਈ ਹੈਗਾ ਨਹੀਂ? ਉਹ ਨਹੀਂ, ਚਿਕਨ ਨੌਨ ਵੈਜ ਨਹੀਂ, ਕਿਉਂਕਿ ਵੈਜੀਟੇਰੀਅਨ ਸਟੋਰ ਆ ਤਾਂ ਪੀਪਲ ਲਾਈਕ ਕਰਦੇ, ਕਿਉਂਕਿ ਨੈਕਸਟ ਡੋਰ 'ਤੇ ਹੈਗਾ ਚਿਕਨ, ਜਿਹਨੇ ਵੀ ਲੈਣਾ ਤਾਂ ਨੈਕਸਟ ਡੋਰ 'ਚ ਉਹ ਲੈ ਸਕਦੇ। ਨਹੀਂ ਠੀਕ ਹੈ, ਇਹ ਵਧੀਆ, ਇਹ ਅਸੀਂ ਵੀ ਐਲੇ ਇੱਕ ਸਟੋਰ ਹੈਗਾ ਉਹ ਵੈਜੀ ਬਿਲਕੁਲ ਪਿਓਰ ਵੈਜੀ ਆ, ਔਰ ਉਹ ਗੋਰਿਆਂ ਦਾ ਹੀ ਨਹੀਂ ਰਸ਼ ਮੁੱਕਦਾ, ਵੈਜੀਟੇਰੀਅਨ ਦੇ ਔਰਗੈਨਿਕ ਦਾਲਾਂ ਦੂਲਾਂ ਆਪਣੇ ਕੋਲ ਸੁਣ ਗਏ। ਹਾਂ ਨਹੀਂ, ਜੇ ਤੁਸੀਂ ਨਾਲ ਨੌਨ ਵੈਜ ਵੀ ਰੱਖੋਗੇ ਤਾਂ ਫਿਰ ਜਿਹੜੇ ਵੈਜੀ ਨੇ ਪਿਓਰ ਉਹ ਅਵਾਇਡ ਕਰਨ ਲੱਗ ਪੈਂਦੇ। ਜਦੋਂ ਤੁਸੀਂ ਮੰਨ ਲਓ ਕਿਚਨ ਦੀ ਵੀ ਆਪਾਂ ਗੱਲ ਕਰੀਏ, ਇਹ ਕਿਚਨ ਦੇ ਵਿੱਚ ਵੀ ਸਾਰਾ ਕੁਛ ਹੈ। ਅੱਛਾ, ਇੱਥੇ ਹੁਣ ਆਪਣੀ ਪੂਰੀ ਦੁਨੀਆਂ ਦੇ ਵਿੱਚ ਲੋਕ ਪੰਜਾਬੀ ਜਿਹੜੇ ਖਾਸ ਤੌਰ 'ਤੇ ਪ੍ਰੋਗਰਾਮ ਦੇਖ ਰਹੇ ਹੋਣਗੇ, ਤੁਹਾਡੀ ਆਵਾਜ਼ ਸੁਣ ਰਹੇ, ਤੁਹਾਨੂੰ ਸੁਣ ਰਹੇ ਨੇ, ਅਤੇ ਸਭ ਨੂੰ ਇੱਕ ਇਹ ਹੁੰਦਾ ਕਿ ਵੀ ਬੈਕਗਰਾਊਂਡ ਤੁਸੀਂ ਜਿਵੇਂ ਦੱਸਦੀ ਬੈਕਗਰਾਊਂਡ ਕਿੱਥੋਂ ਹੈਗੀ ਆ, ਫਿਰ ਬਹੁਤ ਸਾਰੇ ਲੋਕ ਇਹ ਸੋਚਦੇ ਨੇ ਹਾਂਜੀ ਹਾਂਜੀ ਅੱਛਾ ਨਵੇਂ ਸ਼ਹਿਰ। ਅੱਛਾ, ਜਦੋਂ ਨਾ ਹੁਣ ਆਪਾਂ ਲਿਆ ਸੋਹਣ ਲਾਲ ਗਿਰਦਾਰੀ ਦਾ ਪਸਾਰੀ ਦੀ ਹੱਟੀ, ਅੱਧਿਓਂ ਵੱਧ ਸਾਡੇ ਪੰਜਾਬੀ ਤਾਂ ਉਦੋਂ ਹੀ ਸਮਝ ਗਏ ਹੋਣੇ ਵੀ ਅੱਛਾ ਉਹਨਾਂ ਦੇ ਇਹ ਹੈਗੇ ਨੇ, ਅਤੇ ਫਿਰ ਵੀ ਹੁਣ ਆਉਣਾ ਤਾਂ ਆਪਣੇ ਇੱਥੇ ਸਟੋਰ ਦੇ ਉੱਪਰ ਤਾਂ ਟਰੇਸੀ ਹੋ ਗਿਆ, ਇੱਧਰੋਂ ਚਲੋ ਸੈਕਰਾਮੈਂਟੋ ਤੱਕ ਲੋਕ, ਇੱਧਰੋਂ ਮੈਸਟੋ ਤੋਂ ਅੱਗੇ ਤੱਕ ਆ ਸਕਦੇ, ਮਡੇਰੇ ਤੱਕ ਮਰਮਾਸਟ ਤੱਕ ਆ ਸਕਦੇ ਨੇ, ਪਰ ਦੇਖ ਆਪਾਂ ਨੂੰ ਪੂਰੀ ਦੁਨੀਆਂ ਦੇ ਵਿੱਚ ਰਹੇ ਨੇ ਲੋਕ, ਕੈਨੇਡਾ, ਅਮੈਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ। ਸੋ ਫਿਰ ਵੀ ਸੁਨੇਹਾ ਕਿਸੇ ਦੇਣਾ ਚਾਹੁੰਦੇ ਸਾਡੇ ਦਰਸ਼ਕਾਂ ਨੂੰ ਤਾਂ ਕੀ ਦੇਣਾ ਚਾਹੁੰਦੇ ਆਪਣੇ ਪੰਜਾਬੀਆਂ ਨੂੰ? ਬਸ ਇਹੀ, ਥੈਂਕ ਯੂ ਸਾਰਿਆਂ ਨੂੰ, ਜਿਹੜਾ ਵੀ ਆਵੇ ਜ਼ਰੂਰ ਦਰਸ਼ਨ ਦੇ ਕੇ ਜਾਵੇ ਦੂਰੋਂ, ਬਾਕੀ ਰਲ ਮਿਲ ਕੇ ਰਹੋ। ਇਹ ਹੁੰਦਾ ਜੀ ਇੱਦਾਂ, ਸਾਡੇ ਅਸੀਂ ਇੱਕ ਵਾਰੀ ਕੀਤਾ ਸੀ ਨਿਊਯਾਰਕ ਕੋਈ ਪ੍ਰੋਗਰਾਮ ਕਿਸੇ ਸਟੋਰ 'ਤੇ, ਅਤੇ ਸਪੈਸ਼ਲ ਉਦੋਂ ਬਾਅਦ ਉਹਨਾਂ ਦਾ ਉੱਥੋਂ ਫੋਨ ਆਇਆ, ਕਹਿੰਦੇ ਵੀ ਐਲਏ ਤੋਂ ਕੋਈ ਬੰਦੇ, ਉਹਨਾਂ ਨੇ ਟੀਵੀ 'ਤੇ ਪ੍ਰੋਗਰਾਮ ਦੇਖਿਆ ਸੀ, ਉਹਨਾਂ ਦੀ ਸਪੈਸ਼ਲਿਸਟ ਸੀਗੀ ਕੋਈ, ਜਾਣੀ ਕਿ ਦੱਸੀ ਵੀ ਇਹਨਾਂ ਦੀ ਸਪੈਸ਼ਲਿਸਟ ਹੀ ਹੈ। ਐਲਏ ਤੋਂ ਜਦੋਂ ਕੋਈ ਬੰਦੇ ਨਿਊਯਾਰਕ ਗਏ, ਨਿਊਯਾਰਕ ਉਹਨਾਂ ਨੇ ਪੁੱਛਿਆ ਆਪਣੇ ਰਿਸ਼ਤੇਦਾਰਾਂ ਨੂੰ ਵੀ ਇੱਥੇ ਫਲਾਨਾ ਉਹ ਕਿੱਥੇ ਰੈਸਟੋਰੈਂਟ ਉਹਦੇ ਇੱਥੇ ਹੀ ਆ, ਉੱਥੇ ਜਾ ਕੇ ਸਪੈਸ਼ਲ ਖਾ ਕੇ ਆਏ, ਫਿਰ ਉਹਨਾਂ ਨੇ ਫੋਨ ਆਇਆ ਵੀ ਅਸੀਂ ਉਹਦੇ ਪ੍ਰੋਗਰਾਮ 'ਚ ਦੇਖਿਆ ਸੀਗਾ ਤੁਹਾਡੀ ਰੈਸਪੀ, ਤਾਂ ਇੱਥੇ ਆਏ। ਸੋ ਇਹ ਫਰਕ ਪੈਂਦਾ, ਮੰਨ ਲਓ ਕਿ ਆਸਟ੍ਰੇਲੀਆ, ਨਿਊਜ਼ੀਲੈਂਡ ਦੇਖ ਰਿਹਾ, ਇੱਥੇ ਆਊਗਾ ਬੰਦਾ ਤਾਂ ਉਹ ਯਾਰ ਦੇਖਿਆ ਸੀ ਪ੍ਰੋਗਰਾਮ ਦੇ ਵਿੱਚ ਨਿਊ ਇੰਡੀਅਨ ਸੁਪਰ ਮਾਰਕੀਟ ਜਾ ਕੇ ਆਉਣਾ, ਇਹ ਫਰਕ ਪੈਂਦਾ ਬਹੁਤ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਇੱਕ ਵਾਰ ਫਿਰ ਜਿਹੜਾ ਹੈਗਾ ਸਾਡੀ ਇੱਥੇ ਖਾਸ ਜਿਹੜੀ ਤੁਹਾਡੇ ਸਟੋਰ ਦੇ ਵਿੱਚ ਵਰਾਇਟੀ ਹੈਗੀ ਆ ਉਹਦਾ ਜ਼ਿਕਰ ਕਰ ਦਿਓ, ਫਰੈਸ਼ ਸਬਜ਼ੀਆਂ ਵਗੈਰਾ ਹੁੰਦੀਆਂ ਨੇ ਸਾਰਾ ਕੁਛ, ਅਤੇ ਇੱਕ ਮੈਂ ਇਹ ਵੀ ਦੇਖਿਆ ਤਾਂ ਤੁਹਾਡੇ ਰੇਟ ਬਹੁਤ ਜੈਨੂਨ ਨੇ ਹਜੇ, ਅਤੇ ਹਜੇ ਹੀ ਨਹੀਂ ਤਾਂ ਹਮੇਸ਼ਾ ਰਹਿਣਗੇ? ਨਹੀਂ ਨਹੀਂ, ਇਹ ਰੇਟ ਹਮੇਸ਼ਾ ਹੀ ਰਹਿਣਗੇ, ਕਿਉਂਕਿ ਆਪਾਂ ਜ਼ਿਆਦਾ ਨਹੀਂ ਪ੍ਰਾਈਸ ਚੱਕਦੇ ਹੁੰਦੇ ਜੀ, ਨਹੀਂ ਬਹੁਤ ਆਪਾਂ ਤਾਂ। ਅਤੇ ਬਾਕੀ ਵੈਜੀਟੇਬਲਸ ਐਵਰੀ ਡੇ ਫਰੈਸ਼ ਆਉਂਦੀਆਂ, ਜਦੋਂ ਮਰਜ਼ੀ ਆਣ ਕੇ ਦੇਖ ਲਓ, ਟਰੱਕ ਸਾਡਾ ਸਵੇਰੇ 6, 6:30, 7, 8 ਵਜੇ ਤਾਈਂ ਸਾਰੇ ਰੋਜ਼। ਅੱਛਾ, ਅਸੀਂ ਜਦੋਂ ਪਹਿਲੀ ਵਾਰ ਐਂਟਰ ਆਏ ਨਾ ਅੰਦਰ, ਉਹ ਫੈਮਿਲੀ ਨਾਲ ਸੀ, ਵਾਈਫ ਮੇਰੀ, ਸਾਡਾ ਸਿੱਧਾ ਨਜ਼ਰ ਪਈ ਦੇਸੀ ਘਿਓ ਦੇ ਡੱਬਿਆਂ 'ਤੇ, ਜਿਹੜੇ ਦੇਸੀ ਘਿਓ ਦੇ, ਉਹਦੀਆਂ ਅਸੀਂ ਇੱਕਦਮ ਅੱਖਾਂ ਖੁੱਲ ਗਈਆਂ ਵੀ ਇਹ ਇੰਨਾ ਸਸਤਾ, ਅਤੇ ਅਸੀਂ ਫਿਰ ਸਟੋਰਾਂ ਤੋਂ ਲਏ, ਨਿਊਯਾਰਕ ਵੀ ਖਰੀਦਦੇ ਨੇ, ਇੰਨਾ ਸਸਤਾ ਅਤੇ ਇਹ ਦੇਸੀ ਘਿਓ ਕਿਤੇ ਵੀ ਨਹੀਂ ਸੀ। ਸੋ ਇਹ ਚੀਜ਼ਾਂ ਦਾ ਫਰਕ ਪੈਂਦਾ, ਬਹੁਤ ਵਧੀਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਅਸੀਂ ਬੇਨਤੀ ਕਰਦੇ ਹਾਂ ਸਾਡੇ ਦਰਸ਼ਕਾਂ ਨੂੰ, ਨਿਊ ਇੰਡੀਅਨ ਸੁਪਰ ਮਾਰਕੀਟ ਜਿਹੜੀ ਹੈਗੀ ਆ ਟਰੇਸੀ ਦੇ ਵਿੱਚ, ਟਰੇਸੀ ਬੁਲੇਵਾਰਡ 'ਤੇ ਪੈਂਦੀ ਹੈ, ਵੈਸੇ ਤਾਂ ਗੂਗਲ ਪਾਓਗੇ ਤਾਂ ਇੱਕ ਮਿੰਟ ਤੋਂ ਪਹਿਲਾਂ ਜਿਹੜੀ ਸਫਤਰ ਭਾਬੀ ਆ ਉਹਨੇ ਇੱਥੇ ਲੈ ਆਉਣਾ ਤੁਹਾਨੂੰ। ਸੰਦੀਪ ਸ਼ਾਰਦਾ ਜੀ ਸਾਡੇ ਨਾਲ ਜੁੜੇ ਸੀ, ਬਹੁਤ ਵਧੀਆ ਇਹਨਾਂ ਨੇ ਜਾਣਕਾਰੀ ਦਿੱਤੀ ਹੈ, ਬਹੁਤ ਮਿਹਨਤ ਦੇ ਨਾਲ ਇਹ ਸਟੋਰ ਬਣਾਇਆ ਅਤੇ ਬਹੁਤ ਮਿਹਨਤ ਦੇ ਨਾਲ ਇਹਨੂੰ ਅੱਗੇ ਚਲਾ ਵੀ ਰਹੇ ਨੇ। ਸੋ ਜਦੋਂ ਇੱਧਰ ਕਿਤੇ ਚੱਕਰ ਲੱਗੇ ਤਾਂ ਜ਼ਰੂਰ ਦਰਸ਼ਨ ਮੇਲੇ ਦਿਓ, ਅਤੇ ਜਦੋਂ ਹੁਣ ਹਜੇ ਥੋੜ੍ਹੇ ਦੇਰ ਤੱਕ, ਹੋਰ 2 ਮਹੀਨੇ ਤੱਕ, ਅਪ੍ਰੈਲ ਮਈ ਤੱਕ, ਅਤੇ ਕਿਚਨ ਵੀ ਚੱਲਦੀ ਹੋਈ ਨਹੀਂ, ਤਾਂ ਫਿਰ ਇੱਥੇ ਸਮੋਸੇ ਅਤੇ ਪੂਰੀਆਂ ਵਗੈਰਾ ਵੀ ਖਾ ਕੇ ਜਾਇਆ ਕਰੋ। ਬਹੁਤ ਬਹੁਤ ਮਿਹਰਬਾਨੀ ਭਾਈ ਤੁਹਾਡੀ, ਥੈਂਕ ਯੂ, ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਤੁਹਾਨੂੰ ਲੈ ਕੇ ਆਏ ਹਾਂ ਜੀ ਨਿਊ ਇੰਡੀਅਨ ਸੁਪਰ ਮਾਰਕੀਟ ਟਰੇਸੀ ਦੇ ਵਿੱਚ, ਜਿੱਥੇ ਤੁਸੀਂ ਦੇਖੀ ਰੌਣਕ ਮੇਲਾ ਦੇਖ ਰਹੇ ਹੋ। ਨਾਲ ਨਾਲ ਸੰਦੀਪ ਸ਼ਾਰਦਾ ਜੀ ਨਾਲ ਗੱਲ ਕੀਤੀ, ਹੁਣ ਸਾਡੇ ਨਾਲ ਜੁੜੇ ਨੇ ਸੰਦੀਪ ਜੀ ਦੇ ਵੱਡੇ ਬ੍ਰਦਰ ਸੰਜੀਵ ਸ਼ਾਰਦਾ ਜੀ, ਇਹਨਾਂ ਨਾਲ ਵੀ ਗੱਲ ਕਰਦੇ ਹਾਂ ਥੋੜ੍ਹੀ ਬਹੁਤ। ਭਾਅ ਜੀ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਅਤੇ ਨਾਲ ਨਾਲ ਸਤਿ ਸ਼੍ਰੀ ਅਕਾਲ ਜੀ,
ਤੇ ਨਾਲ ਨਾਲ ਖਾਸ ਤੌਰ ਤੇ ਪੰਜਾਬੀ ਕਮਿਊਨਿਟੀ ਵੱਲੋਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਜੀ ਤੁਸੀਂ ਟ੍ਰੇਸੀ ਦੇ ਵਿੱਚ ਇੱਕ ਬੜੀ ਵਧੀਆ ਲੋਕੇਸ਼ਨ ਤੇ ਸਟੋਰ ਜਿਹੜਾ ਖੋਲਿਆ ਸਾਰਿਆਂ ਦੇ ਸਹਿਯੋਗ ਨਾਲ ਟ੍ਰੇਸੀ ਮੰਟੀਕਾ ਮਾਊਂਟਨ ਹਾਊਸ ਸਟਾਕਟਨ ਫ੍ਰੈਂਚ ਕੈਪ ਸਾਰਿਆਂ ਦੇ ਸਪੋਰਟ ਨਾਲ ਆਪਾਂ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਬਾਕੀ ਵੀ ਸਾਨੂੰ ਸੁਜੈਸ਼ਨ ਦਿਓ ਕੋਈ ਵੀ ਆਪਾਂ ਅੱਗੇ ਤੁਹਾਨੂੰ ਕੋਈ ਸਮਾਨ ਚਾਹੀਦਾ ਆਪਾਂ ਪ੍ਰੋਵਾਈਡ ਕਰਕੇ ਦੇਵਾਂਗੇ ਅਤੇ ਤੁਹਾਡਾ ਧੰਨਵਾਦ ਸਾਰਿਆਂ ਦਾ ਜੀ ਬਿਲਕੁਲ ਮੈਂ ਸੰਦੀਪ ਭਾਅ ਜੀ ਨਾਲ ਵੀ ਗੱਲ ਕਰ ਰਿਹਾ ਸੀ ਵੀ ਜਿਹੜੀ ਸੁਜੈਸ਼ਨ ਇਹ ਹੈ ਕਿ ਅਸੀਂ ਜਿੱਦਾਂ ਇੱਥੇ ਆਉਂਦੇ ਹਾਂ ਹਰ ਵੀਕਐਂਡ 'ਤੇ ਗਰੋਸਰੀ ਲੈਣ ਠੀਕ ਹੈ ਜੀ ਮੈਡਸਟੋ ਤੋਂ ਜਦੋਂ ਅਤੇ ਪਰ ਇੱਥੇ ਆ ਕੇ ਸੋ ਗਰੋਸਰੀ ਇੱਥੋਂ ਕਰਕੇ ਸਮਾਨ ਸਮੂਨ ਖਰੀਦ ਕੇ ਖਾਣਾ ਸਾਨੂੰ ਬਾਹਰ ਖਾਣਾ ਪੈਣ ਲੱਗਦਾ ਕਦੇ ਆਪਾਂ ਜਲਦੀ ਸ਼ੁਰੂ ਕਰਨ ਲੱਗੇ ਮੇ ਵਿਦ ਇਨ 6 ਮੰਥ ਦੈਨ ਆਰ ਨਾਓ ਆਈ ਸਟਾਰਟ ਦਾ ਕੇਕ ਐਗਲੈਸ ਕੇਕ ਪੇਸਟੀ ਕੁਕੀਜ਼ ਐਗਲੈਸ ਐਂਡ ਫਰੈਸ਼ ਸਵੀਟ ਫਰੈਸ਼ ਦੋਕਲਾ ਦੈਨ ਮੇ ਬੀ ਵਿਦ ਇਨ ਮੰਥ ਆਈ ਸਟਾਰਟਿੰਗ ਦਾ ਫਰੈਸ਼ ਸਮੋਸਾ ਐਂਡ ਮੈਨੀ ਮੋਰ ਆਈਟਮ ਇਜ਼ ਕਮਿੰਗ ਹਾਂ ਮਤਲਬ ਇਹ ਜ਼ਰੂਰ ਖਾਣ ਪੀਣ ਨਾਲ ਹੋਵੇ ਬੰਦੇ ਨੇ ਸਮਾਨ ਖਰੀਦਿਆ ਇੱਥੋਂ ਖਾਣਾ ਖੁਣਾ ਖਾ ਕੇ ਪੂਰੀਆਂ ਛੋਲੇ ਵਗੈਰਾ ਅਤੇ ਘਰੇ ਫਿਰ ਬੰਦਾ ਆਰਾਮ ਨਾਲ ਚੱਲ ਜਾਵੇ ਸੋ ਜਲਦੀ ਉਹ ਆ ਜਾਏਗਾ ਅਤੇ ਬਹੁਤ ਵਧੀਆ ਸਾਰਾ ਹੈਗਾ ਸਟੋਰ ਜੀ ਵਰਾਇਟੀ ਦੀ ਮੈਂ ਗੱਲ ਕਰ ਰਿਹਾ ਸੀਗਾ ਕਿ ਇੰਨੀ ਵਰਾਇਟੀ ਬਹੁਤ ਘੱਟ ਸਟੋਰਾਂ ਦੇ ਹੁੰਦੀ ਹੈ ਅਸੀਂ ਨਿਊਯਾਰਕ ਵੀ ਸਾਡਾ ਵਾਹ ਵਾਸਤਾ ਪੈਂਦਾ ਰਿਹਾ ਸਟੋਰਾਂ ਦੇ ਨਾਲ ਸਾਰੇ ਪਰ ਇੰਨੀ ਵਰਾਇਟੀ ਜਿਹੜੀ ਬਹੁਤ ਘੱਟ ਸਟੋਰਾਂ 'ਤੇ ਹੁੰਦੀ ਹੈ ਅਤੇ ਇਹ ਵਰਾਇਟੀ ਫਿਰ ਤੁਸੀਂ ਕਿਵੇਂ ਮੇਨਟੇਨ ਕਰਦੇ ਹੋ ਇਹ ਬਸ ਆਪਾਂ ਆਪਣਾ ਵੀ ਇੰਪੋਰਟ ਕਰਦੇ ਹਾਂ ਇੰਡੀਆ ਤੋਂ ਬਾਕੀ ਇੱਥੇ ਬੈਂਡਰ ਹੈਗੇ ਆ ਸਾਰੇ ਸਾਰਿਆਂ ਤੋਂ ਲੈ ਕੇ ਸਮਾਨ ਕਿਤੋਂ ਵੀ ਪ੍ਰੋਵਾਈਡ ਕਿਸੇ ਨੂੰ ਕੋਈ ਵੀ ਸਮਾਨ ਚਾਹੀਦਾ ਕੋਸ਼ਿਸ਼ ਸਾਡੀ ਇਹੀ ਹੁੰਦੀ ਆ 100% ਆਈ ਪ੍ਰੋਵਾਈਡ ਦਾ ਸਟਾਫ ਹੇਅਰ ਆਲ ਬ੍ਰਾਂਡ ਐਨੀ ਬ੍ਰਾਂਡ ਆਈ ਕੈਰੀ ਹਾਂਜੀ ਨਾਲ ਦੀ ਨਾਲ ਅਗਰ ਗੱਲ ਕਰੀਏ ਤਾਂ ਆਮ ਸਟੋਰਾਂ 'ਤੇ ਦੇਖਿਆ ਕਿ ਸਬਜ਼ੀ ਹਫ਼ਤੇ ਦੇ ਵਿੱਚ ਇੱਕ ਦਿਨ ਜਾਂ ਦੋ ਦਿਨ ਆਉਂਦੀ ਆ ਪਰ ਇੱਥੇ ਦੱਸਦੇ ਨੇ ਵੀ ਤੁਹਾਡੇ ਰੋਜ਼ ਫਰੈਸ਼ ਸਬਜ਼ੀ ਸਵੇਰੇ ਸਵੇਰੇ ਆਉਂਦੀ ਸਮਾਨ ਸਾਰਾ ਫਰੈਸ਼ ਆਉਂਦਾ ਅਤੇ ਇਹ ਡੇਲੀ ਫਿਰ ਆਉਂਦਾ ਜਾਂ ਐਵਰੀ ਡੇ ਜਿੰਨੀ ਵੀ ਵੈਜੀਟੇਬਲ ਆ ਹਰ ਰੋਜ਼ ਆਉਂਦੀ ਹੈ ਫਰੈਸ਼ ਅੱਛਾ ਪੂਰੀ ਦੁਨੀਆ 'ਚ ਆਪਣਾ ਸਟੋਰ 'ਤੇ ਚਲੋ ਇੱਥੋਂ 50-100 ਮੀਲ ਦੇ ਏਰੀਏ 'ਚੋਂ ਲੋਕ ਆਉਂਦੇ ਹੋਣਗੇ ਗਰੋਸਰੀ ਲੈਣ ਵਾਸਤੇ ਪਰ ਆਹ ਪ੍ਰੋਗਰਾਮ ਆਪਣਾ ਪੂਰੀ ਦੁਨੀਆ 'ਚ ਦੇਖ ਰਹੇ ਨੇ ਆਸਟ੍ਰੇਲੀਆ ਨਿਊਜ਼ੀਲੈਂਡ ਕਨੇਡਾ ਸਾਰੇ ਅਤੇ ਇਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੀ ਇਹਨਾਂ ਨੂੰ ਸੁਨੇਹਾ ਇਹੀ ਆ ਸਾਰਾ ਆਪਣੇ ਮਿਹਨਤ ਕਰੋ ਮਿਹਨਤ ਨਾਲ ਜਿੰਨੀ ਮਿਹਨਤ ਕਰੋਗੇ ਬਾਹਰਲੇ ਮੁਲਕਾਂ 'ਚ ਤੁਹਾਨੂੰ ਓਨਾ ਹੀ ਸਟੈਂਡ ਹੋਣ ਨੂੰ ਮਿਲਦਾ ਹੈਗਾ ਸਾਰਾ ਕੁਝ ਤੁਹਾਨੂੰ ਸਪੋਰਟ ਹੁੰਦੀ ਆ ਆਪਣੀ ਬਸ ਇਹੀ ਹੈ ਜੀ ਬਹੁਤ ਮਿਹਰਬਾਨੀ ਤੁਹਾਡੀ ਜੀ ਸਾਡੇ ਦਰਸ਼ਕ ਨੇ ਅੱਜ ਦਾ ਪ੍ਰੋਗਰਾਮ ਜਿਹੜਾ ਦੇਖਿਆ ਨਿਊ ਇੰਡੀਅਨ ਸੁਪਰ ਮਾਰਕੀਟ ਟ੍ਰੇਸੀ ਤੋਂ ਟ੍ਰੇਸੀ ਬੁਲੇਵਾਰਡ 'ਤੇ ਇਹ ਲੋਕੇਸ਼ਨ ਹੈਗੀ ਆ ਬਹੁਤ ਵਧੀਆ ਸਟੋਰ ਸਾਰਾ ਦੇਖਿਆ ਹੋਏਗਾ ਸੋ ਤੁਸੀਂ ਵੀ ਆਪਣੇ ਸਟੋਰ ਦੀ ਪ੍ਰਮੋਸ਼ਨ ਕਰਨੀ ਚਾਹੁੰਦੇ ਹੋ ਬਿਜ਼ਨਸ ਦੀ ਤਾਂ ਮੈਨੂੰ ਈਮੇਲ ਕਰ ਸਕਦੇ ਹੋ jaggi@justbroadcasting.com ਜਾਂ ਫਿਰ info@justbroadcasting.com ਫੇਸਬੁੱਕ ਟਵਿੱਟਰ ਤੋਂ ਇਲਾਵਾ ਮੇਰਾ ਸੈੱਲ ਨੰਬਰ ਹੈਗਾ ਸਭ ਕੋਲ 209-450-3362 ਕਿਤੇ ਵੀ ਸੰਪਰਕ ਕਰ ਸਕਦੇ ਹਾਂ ਬਹੁਤ ਬਹੁਤ ਧੰਨਵਾਦ ਮੇਰੇ ਨਾਲ ਦਿਲਬਾਗ ਬੰਗੜ ਜੀ ਅਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ This is Just Broadcasting, and you're watching Just Punjabi.